मैं तो हूँ भी कोर्ट केस के देखता सी, मैं हम्म, क्या ये बंदे, वो बाबा तो सारियां कहता रहा पे लिव ला के रखो, नाम जपो, गुरबाणी हर वेले कीर्तन चलना चाहिए। हुण वो कुड़ी सारा शब्द कितों से गई गलबात दे विच? और जिहड़ी लिखत दे विच शब्द वरतदी पई आ भी उत्थों बंदा दाजल नहीं, हुण बंदा कई जबान तो बोलता, लिखण वेले नहीं इदां बोलता किसे नूं, जिहड़ा लिखण वेले नहीं बोलता पिया। बंदियां दी गलबात दे विच ये शब्द तां ठीक है पे आम आ जांदा। हुण असीं इत्थे रेडियो तो जदों इदां गल करदे सी भी तूं साला लगदा, तो चीख झाड़ा पैंदा सी भी देखो जी इदां भी तुहाडियां तीन कुड़ियां भी बोलदियां तुहाडियां। नाले ये देख लो भी, हाँ मैं पढ़िया, शायद मैं गलत ना होवां, तो मैनू भी जिहड़े जोबन की गल करते आ भी कीर्तन भी करता है, कहिंदे भी कहिंदे आवाज बहुत वधिया इहदी, कीर्तन बहुत वधिया करता है। कीर्तन करने वाले नूं कुड़ी नहीं सोहणी लग सकदी जानी। सोच जिहड़ी हैगी इत्थों तक, जाने कि बंदे सोचते पए आ भी, वह कहिंदे पए भी घर वाली नूं भी इह वाइफ जिहड़ी हैगी उहनूं भी असीं छड्डदे, उहदे वास्ते जिहड़ी शब्दावली वरतदे पए। नहीं वो तो होया। मैनू एक वीर कहता, कहता जी भाई ये शायद कोई इदां दा लालच दिता हो भी बाबे ने, भाई मैं क्या वो भी हो सकता, पर दूजे दूजा पक्ष भी है ना। पहला काफ़ी इत्थे रौला पिया सी एक बाबे का, भाई उहदी लड़की दे नाल किसे मुंडे दी गलबात सी, ते वो दो चार करके चेले चाटड़े बथेरे आ बाबे को चक के, वो मुंडे नूं चक के गराज उन्हें कर कुर लिया, ते काफ़ी रौला पिया सी। मुड़ के मुंडा कल्ला सी घरदिआं दा, इंडिया चला गया। तो एक होर वो भी बाबे की नस्ल आ, उन्हें सद लिया उन्होंने दोबारा सद के, मैं एक बड़ा होर शहर होर जगह पर कम से भेज दिता इदा कर करा के। ਤਾਂ ਉਹ ਵੀ ਗੱਲ ਸੀਗੀ ਵੀ ਹੋ ਸਕਦਾ ਬਾਬੇ ਨੇ ਖਿਹੜਾ ਛੁਡਾਉਣ ਲਈ ਕੀਤਾ ਹੋਵੇ, ਵੀ ਇਹਨੂੰ ਪੰਪ ਪੰਪ ਦੇ ਕੇ ਵੀ ਠੀਕ ਹੈ, ਕੁੜੀ ਨਾਲ ਸਾਰੇ ਰੌਲਾ ਪੈਣਾ ਬੇਇੱਜ਼ਤੀ ਹੋਣੀ ਆ, ਵੀ ਕੁੜੀ ਨੇ ਮਰਜ਼ੀ ਨਾਲ ਵਿਆਹ ਕਰਾਇਆ, ਵੀ ਜੇ ਇਦਾਂ ਦੇ ਚੱਕਰ 'ਚ ਹੋਊਗਾ ਪੁਲਿਸ ਨੇ ਫੜ ਫੁੜ ਲੈਣਾ, ਫੜ ਕੇ ਡਿਪੋਰਟ ਕਰ ਦੇਣਾ, ਮੇਰਾ ਖਿਹੜਾ ਛੁੱਟ ਜਾਊ। ਜਾਣੀ ਕਿ ਇੱਕ ਤੀਰ ਦੇ ਨਾਲ ਕਿੰਨੇ ਸ਼ਿਕਾਰ ਕਰਦਾ ਪਿਆ ਮਤਲਬ ਉਹ ਬਾਬਾ। ਵੀ ਮੈਂ ਕਿਹਾ ਕੋਈ ਪਤਾ ਨਹੀਂ, ਰੱਬ ਦੇ ਨਾਂ 'ਤੇ ਸਭ ਕੁਛ ਹੁੰਦਾ ਜਾਣੀ। ਬਿਲਕੁਲ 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 ਠੀਕ ਹੈ। हाँ वैसे ना एक चीज होर भी आ, मैं कई गल्लां तुहाडे केस दा करके हुण सामने आउंदियां, जिद्दां जिद्दां दा वो बाबे दा इमेज आ, जिद्दां सतनाम सिंह होणां ने भी गल कीती सी पिछली वारी जां शायद उस तों पिछली वारी, जिद्दां दे उहदे वीडियो क्लिप आ, जिद्दां वीडियो कथा दी आ, वीडियो आ जिद्दां उह करदा आ, जिद्दां दे करामाती साखियां सुणाउंदा वा उह। आप हम कई बार यू गल करते हैं भी अज के समय के अंदर कोई ये गल्लां किदां मान लूगा, भी गड्डी दे विच तेल मग गया ते महापुरखां ने कहता पानी लिया के पा दो, ते पानी पा के गड्डी तुर पई, जिद्दां देख लो मैं कहना हैगे आ बंदे। जिहड़े सुन रहे हैं, जिहड़े जिहड़े इन्हां गल्लां नूं सुणदे पए आ अजे तक, आहो मनने वाले हैगे आ जिहड़े ये सुन के पे, हाँ वापर जांदा हो सकदा, कहिंदा इदां अगला कहिंदा। मैं इथों सोचता सीगा जिदा भी शायद एक तो है ना भी लोगों को बुद्धू बनाया जा रहा, पर मैनूं लगदा कुछ चांस यह भी है भी शायद ये मनते ही इस तरीके दे नाल होणगे भी इदा हो जाता है। नहीं नहीं असल च गल इदा है, बुद्धू नहीं बनाउंदे ये, शातर लोग बुद्धुआं नूं लभ लैंदे आ। पर मैनूं यह भी लगता भी ये खुद भी इदा मानते हैं ਜਾਂ ਇਹ ਇਹਨਾਂ ਨੂੰ ਪਹਿਲਾਂ ਕਿਸੇ ਨੇ ਬੁੱਧੂ ਬਣਾਇਆ ਹੋਇਆ ਵਾ ਇਹੋ ਜਿਹੀਆਂ ਗੱਲਾਂ ਸੁਣਾ ਸੁਣਾ ਕੇ। ਹੋ ਸਕਦਾ, ਪਰ ਫਿਰ ਇਦਾਂ ਦੇ ਮੌਕੇ ਜਦੋਂ ਹੁਣ ਜਿੱਦਾਂ ਕੋਰਟ 'ਚ ਬੈਠੇ ਆ, ਫਿਰ ਉਸ ਵੇਲੇ ਕਿਉਂ ਨਹੀਂ ਕਹਿੰਦੇ? ਨਹੀਂ ਮੈਂ ਜਿੱਥੋਂ ਗੱਲ ਕਰਦਾ ਸੀਗਾ, ਮੈਨੂੰ ਲੱਗਾ ਵੀ ਜਿੱਦਾਂ ਜਦੋਂ ਇਹ ਬਾਬਾ ਗਿਆ ਵਾ ਸਵੇਰ ਨੂੰ ਜਸਪਾਲ ਨੂੰ ਮਿਲਣ ਵਾਸਤੇ, ਆਹੋ ਜਦੋਂ ਇਹਨੇ ਜਸਪਾਲ ਨੂੰ ਆਖਿਆ ਨਾ ਵੀ ਉੱਥੋਂ ਨਾਈਫ ਨਹੀਂ ਲੱਭਣਾ ਕਿਸੇ ਨੂੰ ਵੀ, ਤੇ ਉਹ ਜਸਪਾਲ ਕਹਿੰਦਾ ਵੀ ਮੈਂ ਵੀ ਉਦੋਂ ਇੱਥੇ ਯਕੀਨ ਕਰ ਲਿਆ ਵੀ ਸ਼ਾਇਦ ਪੁਲਿਸ ਨੂੰ ਨਾਈਫ ਲੱਭਣਾ ਹੀ ਨਹੀਂ, ਹੈ ਨਾ। ਹੁਣ ਮੇਰੇ ਦਿਮਾਗ 'ਚ ਆਉਂਦੀ ਵੀ ਸ਼ਾਇਦ
ये मन के बैठा होवे और एक गड्डी भी शायद ऐसे वास्ते खरीदी होवे इन्हें भी पुलिस नू विचों नाइफ लब्भा ही नहीं होना इन्हू भी वो नाइफ हुण मैं लूंगा जिदा भी शायद वो नाइफ जिहड़ा अलोप नहीं तां हुण तुहानू गड्डी ते किन्ने पैसे दित्ते सीगे 10,000 नहीं नहीं सानू तां ज्यादा मिलिया सी 37 मिलिया सी अच्छा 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 पर उस टूटी गड्डी की कीमत 10-12-14 हज़ार तो वध नहीं सी 10 तो वध नहीं सी यानी जे वध लकी हुंदे जे 12 मिल जांदा उहनां नूं जे उदां को करदा हां उहदे ते की सीगा ਉਹਦੇ ਤੇ 7-8 ਹਜ਼ਾਰ ਲਾ ਕੇ ਕੋਈ ਬੰਦਾ ਵੇਚਦਾ ਮੰਨ ਲਓ 12 ਦੀ ਲੈਂਦਾ 7-8 ਉੱਤੇ ਲਾਉਂਦਾ ਫਿਰ 24-25 ਦੀ ਵੇਚ ਲੈਂਦਾ ਉਹ ਬਾਬੇ ਦਾ 23,000 ਚੋਂ ਗੱਡੀ ਲੈਣ ਦਾ ਮਕਸਦ ਪਿੱਛੇ ਕੀ ਹੋਇਆ ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਦੇ ਦਿਮਾਗ ਦੇ ਵਿੱਚ ਉਹ ਗੱਲ ਚੱਲਦੀ ਪਈ ਵੀ ਉਹ ਨਾਈਫ ਵਾਕਿਆ ਨਹੀਂ ਪੁਲਿਸ ਨੂੰ ਲੱਭਾ ਹੋਣਾ ਹਾਂ ਪੋਸੀਬਲ ਆ ਵੀ ਜਿੱਦਾਂ ਜਿਹੜੇ ਹੁਣ ਪਾਣੀ ਦੇ ਨਾਲ ਗੱਡੀਆਂ ਚਲਾਈ ਜਾਂਦੇ ਆ ਇੱਦਾਂ ਦੀਆਂ ਕਰਮ ਬਾਤਾਂ ਕਰੀ ਜਾਣ ਡੇ ਆ ਵੀ ਮੈਂ ਕੱਲ ਨੂੰ ਮੁੜ ਕੇ ਇਹ ਦੱਸੂਗਾ ਇੰਡੀਆ ਵਾਲਾ ਸਾਹਿਬ ਸਾਹਿਬ ਮੈਂ ਮੁੜ ਕੇ ਲੋਕਾਂ ਦੇਖੋ ਆ ਉਹ ਨਾਈਫ ਆ ਜਿਹਦੇ ਨਾਲ ਅਟੈਕ ਕੀਤਾ ਸੀਗਾ ਵੀ ਜਿੱਦਾਂ ਉਹ ਗੱਡੀ ਰੱਖੀ ਆ ਨਾ ਮੈਂ ਤਾਂ ਹੋਰ ਮੇਰੇ ਦਿਮਾਗ ਚ ਆਉਂਦਾ ਵੀ ਤੁਸੀਂ ਉਹ ਘਰ ਜਿਹੜਾ ਵੇਚ ਦਿੱਤਾ ਉੱਥੋਂ 15-16 ਲੱਖ ਦਾ ਸ਼ਾਇਦ ਬਾਬੇ ਨੂੰ ਕਹਿੰਦੇ ਤਾਂ ਸ਼ਾਇਦ 3 ਮਿਲੀਅਨ ਦਾ ਲੈ ਲੈਣਾ ਸੀ ਇਹਨੇ ਉੱਥੇ ਹੁਣ ਡੀਲ ਕਰ ਦਿੰਦੇ ਆ ਉਹ 1 ਮਿੰਟ ਹੋਰ ਜਿਹੜਾ ਉਹ ਗੱਡੀ ਤਾਂ ਮੈਂ ਹੋਰ ਗੱਲ ਸੁਣੀ ਆ ਉਹ ਕਹਿੰਦੇ ਵੀ ਉਹ ਗੁਰਦੁਆਰੇ ਦੇ ਮੇਨ ਦਰਵਾਜ਼ੇ ਤੇ ਰੱਖਣੀ ਸੀ ਗੱਡੀ ਮੈਂ ਉਹੀ ਗੱਲ ਕਰਦਾ ਵੀ ਇਸੇ ਤਰੀਕੇ ਦੇ ਨਾਲ ਹੋ ਸਕਦਾ ਉੱਥੇ ਇਹਨਾਂ ਨੇ ਗੁਰਦੁਆਰਾ ਹੀ ਬਣਾਉਣਾ ਹੁੰਦਾ ਜੇ ਉਹ ਜਗ੍ਹਾ ਕਿਤੇ ਪਹਿਲਾਂ ਅੜਿੱਕੇ ਨਾ ਆਉਂਦਾ ਤਾਂ ਸ਼ਾਇਦ ਘਰ ਵੀ ਮਹਿੰਗਾ ਲੈ ਲਈਦਾ ਨਹੀਂ ਕਰ ਲੈਣ ਡੀਲ ਹੁਣ ਕਰ ਲੈਣ ਤਾਂ ਛੁਡਵਾ ਲੈਣੇ ਹੁਣ ਤਾਂ ਬਾਬਾ ਪਹਿਲਾਂ ਪਛਤਾਉਂਦਾ ਪਿਆ ਵੀ ਗੱਡੀ ਵੀ ਕਾਹਤੋਂ ਲਈ ਉਹ ਕਹਿੰਦੇ ਜਿਹੜਾ ਮੇਨ ਦਰਵਾਜ਼ਾ ਨਾ ਉਹ ਤੇ ਗੱਡੀ ਖੜੀ ਕਰਨੀ ਸੀ ਵੀ ਨਗਰ ਕੀਰਤਨ ਚ ਉਦਾਂ ਜਾਣੀ ਸੀ ਉੱਥੇ ਹੋਣੀ ਸੀ ਤੇ ਹਰੇਕ ਮੱਥਾ ਟੇਕਣੇ ਵਾਲੇ ਨੇ ਉੱਥੇ ਗੱਡੀ ਤੇ ਜੁੱਤੀ ਮਾਰ ਕੇ ਜਾਇਆ ਕਰਨਾ ਸੀ ਇੱਦਾਂ ਇਤਿਹਾਸ ਸਿਰਜਣਾ ਸੀ ਹੁਣ ਬਾਬੇ ਨੇ ਮੈਂ ਉੱਥੋਂ ਲੱਗਦਾ ਦਿਮਾਗ ਚ ਕਿਤੇ ਹਾਵੀ ਮੰਦ ਬੁੱਧੀ ਦੇ ਦਿਮਾਗ ਚ ਕਿਤੇ ਹਾਵੀ ਬੈਠਾ ਹੋਇਆ ਹੋਵੇ ਵੀ ਸ਼ਾਇਦ ਨਾਈਫ ਵਿੱਚ ਹੀ ਹੋਣਾ ਅਜੇ ਤੱਕ ਪੁਲਿਸ ਨੂੰ ਲੱਭਾ ਹੀ ਨਹੀਂ ਅਜੇ ਤੱਕ ਉਹ ਵੀ ਅਸੀਂ ਦਿਖਾਇਆ ਕਰਾਂਗੇ ਵੀ ਆ ਉਹ ਸ਼ਸਤਰ ਆ ਵੀ ਜਿਹਨਾਂ ਦੇ ਨਾਲ ਹਮਲਾ ਕੀਤਾ ਸੀਗਾ ਵੀ ਮੈਨੂੰ ਲੱਗਦਾ ਵੀ ਇਹ ਲੋਕ ਸੋਚਣ ਵੀ ਉਸੇ ਤਰੀਕੇ ਦੇ ਨਾਲ ਲੱਗ ਪੈਂਦੇ ਆ ਪੋਸੀਬਲ ਮੈਂ ਪਿਛਲੇ ਦਿਨ ਪਿੰਦਰਪਾਲ ਸਿੰਘ ਹੁਣਾਂ ਦੀ ਕਥਾ ਸੁਣੀ 3-4 ਵਾਰੀ ਜਿੱਦਾਂ ਹੁਣ ਇਸ ਗੱਲ ਤੋਂ ਕੋਈ ਇਨਕਾਰੀ ਨਹੀਂ ਹੈਗਾ ਜਿਹੜਾ ਥੋੜੀ ਜਿੰਨੀ ਵੀ ਕਾਮਨ ਸੈਂਸ ਰੱਖਦਾ ਆ ਵੀ ਗੰਢੇ ਭੰਨਣ ਦੇ ਨਾਲ ਕਦੇ ਬੱਚੇ ਨਹੀਂ ਹੁੰਦੇ ਪਰ ਕਥਾ ਦੇ ਵਿੱਚ ਪਿੰਦਰਪਾਲ ਕਥਾ ਦੇ ਵਿੱਚ ਵੀ ਇਹ ਗੱਲ ਕਹਿ ਗਿਆ ਵੀ ਜਿਹਨਾਂ ਦੀ ਸ਼ਰਧਾ ਵਾ ਉਹਨਾਂ ਨੂੰ ਸਾਰਾ ਕੁਛ ਮਿਲ ਜਾਂਦਾ ਹੁਣ ਹਫ਼ਤਾ 10 ਦਿਨ ਉੱਥੇ ਸਰੀ ਕਥਾ ਕਰਕੇ ਗਏ ਆ ਬਾਬੇ ਬੁੱਢੇ ਜੀ ਦਾ ਉੱਥੇ ਜਨਮ ਦਿਨ ਜਾਂ ਬਰਸੀ ਮਨਾ ਰਹੇ ਆ ਉੱਥੇ ਇਸ ਵੇਲੇ ਸ਼੍ਰੀਨਗਰ ਵਾਲੇ ਉੱਥੇ ਕੀਰਤਨ ਕਰਦੇ ਪਏ ਆ ਫਿਰ ਉੱਥੇ ਇੱਕ ਦਿਨ ਉਚੇਚਾ ਰੱਖਿਆ ਵੀ ਉਸ ਦਿਨ ਜਿੱਦਾਂ ਵੀ ਉਹ ਮਿੱਸੇ ਪ੍ਰਸ਼ਾਦਿਆਂ ਦਾ ਗੰਢਿਆਂ ਦਾ ਅਚਾਰ ਦਾ ਉਹ ਲੰਗਰ ਲੱਗਣਾ ਇੱਕ ਦਿਨ ਖਾਸ ਕਰ ਹਵਾ ਭਰਨ ਦਾ ਦਿਨ ਤਾਂ ਨਹੀਂ ਰੱਖਿਆ ਉਦਣ ਉਹ ਉਹਦੇ ਪਿੱਛੇ ਭਾਵਨਾ ਤਾਂ ਉਹੀ ਆ ਨਾ ਹੁਣ ਜਦੋਂ ਪਿੰਦਰਪਾਲ ਵਰਗਾ ਜਿਹੜਾ ਇਸ ਗੱਲ ਨੂੰ ਚੋਟੀ ਦੇ ਪ੍ਰਚਾਰਕਾਂ ਦੇ ਵਿੱਚ ਉਹਦਾ ਨਾਂ ਆ ਆਪ ਬੇਸ਼ੱਕ ਜਾਣਦਾ ਹੋਵੇ ਪਰ ਜਦੋਂ ਉਸ ਬੰਦੇ ਨੇ ਗੱਲ ਕਹਿਣੀ ਆ ਤੇ ਜੇ ਅੱਗੇ 1,000-1,500 ਬੰਦਾ ਬੈਠਾ ਹੋਇਆ ਕਿੰਨੇ ਦੇ ਉੱਤੇ ਅਸਰ ਹੋਣਾ ਆ ਜਿਹਨੇ ਉਸੇ ਤਰੀਕੇ ਦੇ ਨਾਲ ਸੋਚਣਾ ਸ਼ੁਰੂ ਕਰ ਦੇਣਾ ਤਾਂ ਹੀ ਪਰ ਜਿੱਦਾਂ ਆਪਾਂ ਗੱਲ ਕਾਮਨ ਸੈਂਸ ਦੀ ਕਰਦੇ ਹਾਂ ਵੀ ਜੇ ਥੋੜੀ ਬਹੁਤੀ ਵੀ ਕਿਸੇ ਦੇ ਕੋਲ ਕਾਮਨ ਸੈਂਸ ਹੈਗੀ ਆ ਉਹ ਬੰਦੇ ਨੇ ਕਹਿਣਾ ਵਾ ਵੀ ਏਦਾਂ ਗੰਢਾ ਭੰਨਣ ਦੇ ਨਾਲ ਕੋਈ ਜਿਹੜਾ ਹੈਗਾ ਵਾ ਕਿਸੇ ਬੱਚੇ ਦਾ ਜਨਮ ਨਹੀਂ ਹੁੰਦਾ ਨਹੀਂ ਨਹੀਂ ਪਰ ਜਿਹੜੀ ਅਸੀਂ ਗੱਲ ਕਰਦੇ ਹਾਂ ਨਾ ਵੀ ਜੇ 1,000 ਸਾਲ ਵੀ ਏਦਾਂ ਪ੍ਰਚਾਰ ਕਰੀ ਜਾਣ ਤੇ ਇਹ ਅਸੀਂ ਤਰੱਕੀ ਨਹੀਂ ਕਰ ਸਕਦਾ ਕਾਰਨ ਇਹ ਆ ਜਿਹੜੀ ਤੁਸੀਂ ਪਰਵਾਨਾ ਜੀ ਦੀ ਗੱਲ ਦੱਸੀ ਆ
ਫਿਰ 30 ਸਾਲ ਪਹਿਲਾਂ ਜਿਹੜੀ ਗੱਲ ਤੁਹਾਨੂੰ ਕਮਰੇ 'ਚ ਬੈਠ ਕੇ ਕਹਿਤੀ ਉਹਨਾਂ ਨੇ, ਜੇ ਅੱਜ ਕੋਈ ਬੰਦਾ ਉਹਨਾਂ ਨੂੰ ਪੁੱਛ ਰਿਹਾ ਅੱਜ ਸ਼ਾਇਦ ਕਮਰੇ 'ਚ ਬੈਠ ਕੇ ਵੀ ਨਾ ਕਹਿ ਸਕਣ। ਬਿਲਕੁਲ ਬਿਲਕੁਲ ਧੁੰਦੇ ਹੁਣਾਂ ਨੂੰ ਜਿਹੜੀਆਂ ਗੱਲਾਂ 20 ਸਾਲ ਪਹਿਲਾਂ ਇਹ ਗਰੁੱਪ 'ਚ ਬੈਠ ਕੇ ਕਰਦੇ ਸੀ ਅੱਜ ਸ਼ਾਇਦ ਗਰੁੱਪ 'ਚ ਬੈਠ ਕੇ ਵੀ ਨਾ ਕਰ ਸਕਣ। ਪ੍ਰੋਫੈਸਰ ਦਰਸ਼ਨ ਪ੍ਰੋਫੈਸਰ ਦਰਸ਼ਨ ਸਿੰਘ ਜਿਹੜੀਆਂ ਗੱਲਾਂ 15 ਸਾਲ ਪਹਿਲਾਂ ਕਹਿੰਦਾ ਸੀ ਪ੍ਰਭਦੀਪ ਹੁਣੀ ਛੱਡ ਗਏ, ਬਿਲਕੁਲ ਪੰਥਪ੍ਰੀ ਛੱਡ ਗਿਆ, ਮਤਲਬ ਪਿੱਛੇ ਨੂੰ ਜਾ ਰਹੇ ਹਾਂ ਅਸੀਂ। ਬਿਲਕੁਲ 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 ਹਾਂ, ਉਹ ਆਪਣੇ ਵੈਰੋਵਾਲ ਵੀਰ ਦੀ ਨਹੀਂ ਹੈਗੀ ਉਹ ਜਿਹੜੀ ਕਾਰਨ ਨਵੀਂ ਵੀਡੀਓ ਪਾਈ ਉਹਨਾਂ ਨੇ ਵੀ ਸੁਣੀ ਹੁਣੀ ਤੁਸੀਂ ਵੀ ਸਿੱਖਾਂ ਨੂੰ ਕੈਂਸਰ ਨਹੀਂ ਹੁੰਦਾ, ਉਹਦੇ ਵਿੱਚ ਨਛੱਤਰ ਸਿੰਘ ਭਾਂਬੜੀ ਜਿਹੜਾ ਹੈਗਾ ਵਾ ਉਹ ਇਹ ਗੱਲ ਕਹਿੰਦਾ ਪਿਆ ਵੀ ਮੈਨੂੰ ਇੱਕ ਬੰਬੇ ਦਾ ਡਾਕਟਰ ਮਿਲਿਆ, ਉਹ ਕਹਿੰਦਾ ਵਾ ਵੀ ਉਹਦਾ ਹਸਪਤਾਲ ਆ ਬੜਾ ਤਕੜਾ ਉੱਥੇ ਕੈਂਸਰ ਦਾ, ਵੀ ਅੱਜ ਤੋਂ 15 ਸਾਲ ਪਹਿਲਾਂ 20 ਸਾਲ ਪਹਿਲਾਂ ਕੋਈ ਸਿੱਖ ਕੈਂਸਰ ਦਾ ਮਰੀਜ਼ ਨਹੀਂ ਸੀ, ਵੀ ਨਾ ਤਾਂ ਹੁਣ ਹੋਸਪਿਟਲ ਦਾ ਨਾਮ ਨਾ ਉੱਥੇ ਕਿਸੇ ਡਾਕਟਰ ਦਾ ਨਾਮ, ਕਹਿ ਦਿੱਤਾ ਬੰਬੇ ਦਾ ਲੱਭਦੇ ਫਿਰੋ ਉੱਥੇ ਵੀ ਕਿਹੜਾ ਸੀਗਾ। ਉਹ ਪੁੱਛਿਆ ਵੀ ਕਿਉਂ ਨੀ ਹੁੰਦਾ ਕੈਂਸਰ, ਕਿਉਂ ਨੀ ਸੀ ਹੁੰਦਾ ਸਿੱਖਾਂ ਨੂੰ, ਕਹਿੰਦਾ ਸਿੱਖ ਰੋਜ਼ ਸਵੇਰੇ ਪੜ੍ਹ ਲੈਂਦਾ ਵੀ ਨਾਨਕ ਭਗਤਾਂ ਸਦਾ ਵਿਗਾਸ। ਓਹੋ, ਵੀ ਇਸ ਵਾਸਤੇ ਸਿੱਖ ਨੂੰ ਕਦੀ ਕੋਈ ਚਿੰਤਾ ਫਿਕਰ ਨਹੀਂ, ਇਸ ਵਾਸਤੇ ਸਿੱਖ ਨੂੰ ਕਦੀ ਕੈਂਸਰ ਨਹੀਂ ਸੀ ਹੁੰਦਾ, ਕਹਿੰਦਾ ਹੁਣ ਕਹਿੰਦਾ ਹੁਣ ਲੱਭ ਪਿਆ ਕਿਉਂਕਿ ਸਿੱਖਾਂ ਨੇ ਪੜ੍ਹਨਾ ਛੱਡ ਦਿੱਤਾ। ਤੂੰ ਉਹ ਵੈਰੋਵਾਲ ਵੀਰ ਨੇ ਉੱਥੇ ਦੱਸਿਆ, ਉਹ ਕਹਿੰਦਾ ਕਹਿੰਦਾ ਵੀ ਮਿਸ਼ਨਰੀ ਕਾਲਜ ਚਲਾਉਣ ਵਾਲੇ ਜਗਜੀਤ ਸਿੰਘ ਸਿੱਦਕੀ ਕੈਂਸਰ ਦੇ ਨਾਲ ਕਹਿੰਦੇ ਉਹਨਾਂ ਦੀ ਮੌਤ ਹੋਈ, ਜਿਹੜੇ ਉਹ ਤੋਂ ਬਾਅਦ ਆਪਣੇ ਜਿਹੜੇ ਕੀ ਆ ਕੰਵਰ ਮਹਿੰਦਰਪਾਲ, ਕੀ ਨਾਂ ਸੀ ਮਹਿੰਦਰਜੀਤ, ਕੰਵਰ ਮਹਿੰਦਰ ਪ੍ਰਤਾਪ ਸਿੰਘ ਮਹਿੰਦਰ, ਉਹਨਾਂ ਦੀ ਵੀ ਕੈਂਸਰ ਦੇ ਨਾਲ ਕਹਿੰਦੇ ਮੌਤ ਹੋਈ ਆ। ਇਹ ਇਹ ਭਾਂਬੜੀ ਦੇ ਮੁਤਾਬਕ ਇਹ ਤਾਂ ਪੱਕਾ ਹੈ ਨਾ ਵੀ ਦੋ ਜਣੇ ਪੜ੍ਹਦੇ ਨਹੀਂ ਸੀ ਉਹ। ਸਿੱਦਕੀ ਜੀ ਦੀ ਬੇਟੀ ਦਾ ਜ਼ਿਕਰ ਕੀਤਾ ਉਹਨਾਂ ਨੇ, ਉਹਨਾਂ ਦੀ ਵੀ ਕੈਂਸਰ ਦੇ ਨਾਲ ਮੌਤ ਹੋਈ ਆ। ਤੇ ਮੈਂ ਆਪਣੇ ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘ ਪਿੱਛੇ ਜੇ ਗਿਆਨੀ ਜਸਵਿੰਦਰ ਸਿੰਘ ਸ਼ਾਇਦ ਨਾਮ ਸੀ ਉਹਨਾਂ ਦਾ, ਉਹਨਾਂ ਦੀ ਵੀ ਮੌਤ ਹੋਈ ਆ, ਉਹ ਵੀ ਕੈਂਸਰ ਦਾ ਕਰਕੇ ਮੌਤ ਹੋਈ ਉਹਨਾਂ ਦੀ। ਤੇ ਇਹ ਮਿਸ਼ਨਰੀ ਕਾਲਜਾਂ ਵਾਲੇ ਸੀਗੇ ਜਿਹੜੇ ਕਦੇ ਕਹਿੰਦੇ ਹੁੰਦੇ ਸੀਗੇ ਵੀ ਇਹ ਜਿਹੜਾ ਹੈਗਾ ਗੱਪ ਕਹਾਣੀਆਂ, ਮੈਂ ਜਿਹੜੇ ਲੋਕੀ ਏਦਾਂ ਦੀਆਂ ਕਹਾਣੀਆਂ ਸੁਣਾਉਂਦੇ ਆ ਵੀ ਪੜ੍ਹਨ ਦੇ ਨਾਲ ਕੁਛ ਨੀ। ਨਹੀਂ ਜੀ ਨਹੀਂ, ਉਹ ਮਿਸ਼ਨਰੀ ਕਾਲਜ ਦੇ ਪ੍ਰਚਾਰਕ ਜਿਹੜੇ ਆ ਅੱਜ ਇਹ ਪ੍ਰਚਾਰ ਕਰ ਦਿਨੋਂ ਦਿਨੋਂ ਦਿਨ ਨਾ ਗਿਆਨੀ ਜੀ ਜਿਹੜਾ ਹੌਸਲਾ ਆ ਉਹ ਢਹਿੰਦਾ ਢਹਿੰਦਾ ਜਾ ਰਿਹਾ ਆ, ਨਵਾਣ ਵੱਲ ਨੂੰ ਜਾ ਰਹੇ ਆ ਬੰਦੇ ਉਹ ਉਸ ਵਿਸ਼ਵਾਸ ਨੂੰ ਲੈ ਕੇ।